ਵਾਹਿਗੁਰੂ ਵਾਹਿਗੁਰੂ ਜਪ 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 ਆਪਣੇ ਕੰਨਾਂ ਨਾਲ ਆਪ ਸੁਣਨ ਦਾ ਯਤਨ ਕਰਨਾ। ਬੋਲਦਿਆਂ ਸੁਣਦਿਆਂ ਸੁਣਦਿਆਂ ਕਿਤੇ ਮੇਰਾ ਬਾਪੂ ਤਰਸ ਦੇ ਘਰ ਚ ਆ ਜਾਏ, ਕਿਤੇ ਮੇਰਾ ਬਾਪੂ ਮਿਹਰ ਦੇ ਘਰ ਚ ਆ ਜਾਏ, ਕਿਤੇ ਗੱਲ ਅੰਦਰ ਤੱਕ ਪਹੁੰਚ ਜਾਏ। ਯਤਨ ਸਭ ਨੇ ਕਰਨਾ ਭਾਈ, ਬੋਲੋ ਵਾਹਿਗੁਰੂ। ਜੁੜ ਕੇ ਜਪ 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 ਜੀ ਸਭ ਗੁਰ ਨਾਮ, ਜਪ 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 ਜੀਵਾ ਸਤ ਗੁਰ ਨਾਮ। ਗੁਰ ਜੀ ਕੇ ਦਰਸ਼ਨ, ਗੁਰ ਜੀ ਕੇ ਦਰਸ਼ਨ, ਗੁਰ ਜੀ ਕੇ ਦਰਸ਼ਨ ਕੋ ਬਲ ਜਾ, ਗੁਰ ਜੀ ਕੇ ਦਰਸ਼ਨ, ਗੁਰ ਜੀ ਕੇ ਦਰਸ਼ਨ।
सच है। सतगुरु जी ने तरस किया अपनी गोदी दे विच सज के बहन का सुभाग बख्शिया, पर आपो अपने अंतरीब दे अंदर झाती मार के वेखिए कुछ एक गुरु के लाल विरले होणगे जिहड़े सचमुच गुरु की गोदी का तुर अंदर तक आनंद माणदे होणगे। ते बहुत आत मेरी वर्गियां दी गुरु की गोदी च बह के भी गुरु तो कोहां दूर। वड्डे वड्डे स्पीकर लगे होंदे ने, उच्ची उच्ची गुरमंत्र का जाप चल रहा होंदा, बाणी पढ़ी जा रही होंदी है, पर आले दुआले माड़ी मोटी चूं चड़क होंदी है, आपां डिस्ट्रैक्ट हो जांदे आ, टिका नहीं। बापू की निकटता नूं माणना, जोदड़ी करिया करिए कि बापू जी तरस करो तुहाडी गोदी चाक के जदों मत्था टेका ना, उदों माण नाल मैं कह सकां कि अंदर सच्चा न्यो लाया प्रीतम अपने तन मन होए निहाल जां गुर देखा सामने। ऐसे हुंदे सी पुरातन गुरु के लाल, जदों गुरु दे दीदार करदे सन सचमुच तनो मनो निहाल हो जांदे सन, और निहाल होके जदों गुरु दे दीदार करके किते तुरे जांदे सन ना, ते जिहड़ा उस गुरु के लाल दे दीदार कर लैंदा सी उह कहिंदा भलिया कौन है तू, तेरे दर्शन करके मेरे अंदर ठंड क्यों पई पैंदी है, अमूह दे विच तू की बोलदा पिया, इन्हां बचनां नूं सुन के मेरे अंदर ठंड क्यों पई पैंदी है, मैनूं शांति क्यों पई मिलदी है, मैनूं दस तू कौन है कित्थों आया। गुरु का लाल अगो जवाब दिंदा कहिंदा मैं ते अपने बाबे दादना जिहा सिख हां, अपने गुरु दे दीदार करके आया ते गुरु दी बाणी गा के सुन के पढ़ के आया ते गुरु दी बाणी गुनगुनाउंदा पिया मैं। ते सामने वाला कहिंदा ओ भलिया सानू भी दस कौन है तेरा गुरु, मैं भी तेरे गुरु नू मिलना चाहना, मैं भी तेरे गुरु दे दीदार करना चाहना, गुरसिखा मैं भी तेरे गुरु वाला बनना चाहना। इसी पुरातन गुरु के लाला दा जीवन, जेड़े सतगुरु जी दे दीदार करके निहालो निहाल हुंदे सन, जेड़े सतगुरु जी नू सुनदे सन, जेड़े सतगुरु जी नू महसूस करदे सन, जिहड़े सतगुरु पूरे गुर का सुन उपदेश, जदों बापू जी कहिंदे ना पार ब्रह्म निकट कर पेक, जिन्हां ने सतगुरु जी दी निकटता नूं माणिया, ते सच जाणियो जे मंगांगे ना ते सानूं वी अवस्था जरूर मिल सकदी है कि बाबा जी मैं भी कहण जोगा हो जां, गुरु जी के दर्शन को बल जाऊं, जप जप जीवां सतगुरु नाऊं, किते बापू मैं भी इन्हां पंक्तियां नूं जीण जोगा हो जां। आजो नाल नाल पढ़ लईए, नाल नाल मंग लईए। गुरजी के दर्शन को बल जाऊं, गुरजी के दर्शन, गुरजी के दर्शन, गुरजी के दर्शन को बल जाऊं, गुरजी के दर्शन, गुरजी के दर्शन, गुरजी के दर्शन को बल जाऊं, गुरजी के दर्शन, गुरजी के दर्शन, गुरजी के दर्शन, गुरजी के दर्शन को बल जाऊं, गुरजी के दर्शन, गुरजी के दर्शन, गुरजी के दर्शन को बल जाऊं, गुरजी के दर्शन, गुरजी के दर्शन, वाहे गुरु वाहे गुरु वाहे गुरु वाहे गुरु वाहे गुरु, किते हो जावण दीदारे, वाह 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 व
कृपा कृपा कर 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 कृपा होला को तेरी सेव केड़ी सेव नाम हमारे गुर की सेव नाम हमारे पूजा देव बापू आ कर सका मैं कर कृपा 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 कर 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 कृपा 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 कर कृपा कृपा कर कृपा कृपा जीवै रूपै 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 रूप
ਵਾਹਿਗੁਰੂ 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 ਚਰਨ ਕਮਲ ਹਿਰਦੇ ਉੜਧਾਰੀ ਉੜਧਾਰੀ ਹਿਰਦੇ ਦੀਆਂ ਗਹਿਰਾਈਆਂ ਤੱਕ ਮਿਲਦਾ ਪਤਾ ਕਦੋਂ ਹੈ ਜਦੋਂ ਅਰਦਾਸ ਸੁਣੀ ਦਾਤਾਰ ਪ੍ਰਭ ਢਾਡੀ ਕੋ ਮਹਿਲ ਬੁਲਾਵੇ ਕਿਰਪਾ ਕੀਤੀ ਗੁਰੂ ਨੇ ਸੱਦ ਲਿਆ ਆ ਜਾ ਬਈ ਹੁਣ ਗੁਰੂ ਕਾ ਲਾਲ ਸਾਹਮਣੇ ਖੜਾ ਬਾਪੂ ਕਹਿੰਦਾ ਮੰਗ ਕੀ ਮੰਗਦਾ ਕਹਿੰਦਾ ਬਾਪੂ ਕਹਿੰਦਾ ਰਾਜਪਾਟ ਚਾਹੀਦਾ ਮੁਕਤੀ ਚਾਹੀਦੀ ਆ ਉਦੋਂ ਧੰਨ ਗੁਰੂ ਕੇ ਲਾਲ ਐਸੇ ਨੇ ਕੁਝ ਤਾਂ ਆ ਕੇ ਗੁਰੂ ਕੋਲੋਂ ਗੁਰੂ ਕਹਿੰਦਾ ਸਭ ਕੁਝ ਮਿਲੇਗਾ ਉਹ ਬਸ ਸਭ ਕੁਝ ਦੀ ਲਿਸਟ ਬਣਾਉਣੀ ਸ਼ੁਰੂ ਕਰ ਦਿੰਦੇ ਨੇ ਹਰ ਇੱਕ ਦੀ ਆਪਣੀ ਸੋਚ ਸਭ ਕੁਝ ਨੂੰ ਹਰ ਇੱਕ ਨੇ ਆਪੋ ਆਪਣੇ ਹਿਸਾਬ ਨਾਲ ਅੰਦਰ ਇਮੇਜ ਬਣਾਈ ਹੋਈ ਆਪਣੇ ਕਿ ਸਭ ਕੁਝ ਕੀ ਹੁੰਦਾ ਬਾਪੂ ਆ ਵੀ ਦੇ ਦੇ ਆ ਵੀ ਦੇ ਦੇ ਆ ਵੀ ਦੇ ਦੇ ਆ ਵੀ ਦੇ ਦੇ ਪਰ ਕੁਝ ਇੱਕ ਗੁਰੂ ਕੇ ਲਾਲ ਨਮਸਕਾਰ ਉਹਨਾਂ ਦੇ ਚਰਨਾਂ ਚ ਸਤਿਗੁਰੂ ਜੀ ਕੋਲ ਆ ਕੇ ਸਤਿਗੁਰੂ ਜੀ ਨੂੰ ਹੀ ਮੰਗ ਲੈਂਦੇ ਨੇ ਕਿ ਬਾਪੂ ਮੈਨੂੰ ਤੂੰ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਤੂੰ ਚਾਹੀਦਾ ਬਲਿਆਰੇ ਜਾਈਏ ਐਸੇ ਗੁਰੂ ਕੇ ਲਾਲਾਂ ਕੋਲ ਮਾਣ ਨਾਲ ਕਹਿੰਦੇ ਸਤਿਗੁਰੂ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ ਤੂੰ ਕਹਿੰਦਾ ਹਿਰਦੇ ਦੀਆਂ ਗਹਿਰਾਈਆਂ ਤੱਕ ਮੈਨੂੰ ਵੀ ਉਹ ਅਵਸਥਾ ਚਾਹੀਦੀ ਹੈ ਮੈਨੂੰ ਅਵਸਥਾ ਚਾਹੀਦੀ ਹੈ ਤੇ ਗੁਰੂ ਗੁਰੂ ਕਰਦਿਆਂ ਇਹ ਜੋਦੜੀ ਕਰਨੀ ਹੈ ਹਿਰਦੈ ਚਰਨ ਸ਼ਬਦ ਸਤਿਗੁਰੂ ਕੋ ਇੱਥੇ ਅੰਦਰ ਗੁਰੂ ਗੁਰੂ ਕਰਦਿਆਂ ਜੇ ਮੰਗਾਂਗੇ ਨਾ ਕਿ ਬਾਬਾ ਜੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ ਕਦੇ ਤਾਂ ਸੁਣੂਗਾ ਕਦੇ ਤਾਂ ਇਸ ਅਵਸਥਾ ਨੂੰ ਮਾਣਨ ਜੋਗੇ ਹੋਵਾਂਗੇ ਹਿਰਦੈ ਚਰਨ ਸ਼ਬਦ ਸਤਿਗੁਰ ਕੋ ਕਦੇ ਤੇ ਅਵਸਥਾ ਮਿਲੇਗੀ ਆ ਜਾਓ ਮਿਲ ਕੇ ਨਿਹਾਲ ਜੁੜਕੇ ਚਰਨ ਕਮਲ ਗੁਰ ਕੇ ਜਪਤ
पीवा पार ब्रह्म आराधते मुख अमृत पीवा पार ब्रह्म आराधते मुख अमृत पीवा पार ब्रह्म आराधते मुख अमृत पीवा ओ हर जप हो जीवा हर जप हो जीवा बापू दे चरना कमला नूं महसूस करन दा जतन करिए चरण कमल हृदय वृद्धा मन तन तने गुर प्राण आधारी चरण कमल हृदय जप जप जीवा सतगुर नाओ जप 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 जीवा सतगुर नाओ जी गुर जी के दर्शन गुर जी के दर्शन गुर जी के दर्शन को बल जाओ गुर जी के दर्शन गुर जी के दर्शन गुर जी के दर्शन गुरजी के दर्शन को बल जाओ गुरजी के दर्शन गुरजी के दर्शन गुरजी के दर्शन को बल जाओ गुरजी के दर्शन गुरजी के दर्शन सफल जन्म होवे परवान गुर पार ब्रह्म निकट कर जान सफल जन्म होवे परवान गुर पार ब्रह्म निकट कर जान सफल जन्म होवे परवान गुर पार ब्रह्म निकट कर जान सफल जन्म होवे परवान श्री गुरु ग्रंथ साहिब जी धन धन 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 श्री गुरु ग्रंथ साहिब जी गुर पार ब्रह्म निकट कर जान पहलो ते गुर परमेश्वर एक हो जान गुरु ते परमेश्वर दे विच कोई भेद नहीं महिमा कहीं ना जाए गुर समर्थ देव गुर पार ब्रह्म परमेश्वर अपरंपर अलख अपहेव मेरे गुरु च ते परमेश्वर च कोई फर्क नहीं कोई फर्क नहीं गुर मेरी पूजा गुर गोविंद गुर मेरा पार ब्रह्म गुर भगवंत गुर मेरा देव अलख अपहेव ओए सर्व पूज चरण गुर सेओ मैं उस गुरु दे चरणा नु सेवदा जेड़ा कण कण दे पूजन योग है जेड़ा जर्रे जर्रे दे पूजन योग है ऐसे गुरु दी नजदीकी नू मानना है आपा गुर पार ब्रह्म निकट कर जान पूरे गुर का सुने उपदेश पार ब्रह्म निकट कर देख उपदेश सुनो तुम गुर सिखो सच्चा ए सुआओ गुरु जदों सुनाउंदा है ना
उपदेश दे जिता सतगुरे सो सुनिया सिखी कन्ने जतन करिया करिए। कई बार तुसी सारे कहंदे हो ना कि भाई साहब आ शब्द सुना दियो, अक्सर आप संगत दे चरणा च बेनती करिया करदा कि जिथे तुसी गुरु के कीर्तनिया नू कहंदे हो ना कि आ शब्द सुना दियो सानू, जे तुसी कहा दमना बिरथा जाए सुना दियो। कई बार उमरां लंघ जांदियां ने, उमरां लंघ जांदियां ने, इको शब्द नू सुनी जाना सुनी जाना सुनी जाना। पर बिनती बापू दे चरणा च टैके करिया करो, सतगुरु जी किते कीर्तनिया नू बाईपास करके धन गुरु अमरदास पातशाह मैं तुहानू सुन सकां। हुणे आपां सारिआं ने धन गुरु नानक देव सच्चे पातशाह जी दा गुरपुरब मनाया। वेखो सज्जन ठग ने गुरु नानक नूं सुणिआ, इक शब्द सुणिआ, उजल कहा चलकणा घुट मकालड़ी मस, इक शब्द सुणिआ। जिथे गुरु नानक नूं सुण लिया सज्जन ठग नहीं रहा, सचमुच दा सज्जन हो गया। तुसी सानू सुनदे हो, ओ भले ओ सानू बाईपास करो, गुरु नूं सुणो। ताई तुहाडे चरणां च बेनती करी दी है कि कोई भी कीर्तनिया आवे बाणी आप नाल गाओ, अपनी आवाज नूं सुणो। गुरु बोलेगा तुहाडे अपने विचों बोलेगा, बैठा तुहाडे सारिआं दे अंदर, साडे सारिआं दे अंदर बैठा। और साडी जीभा दे विचों जदों गुरु बोलेगा तां इह कन्न सुणनगे, कितों बाहरों नहीं सुनना जे इन्हां ने। आपां बाणी सुणदे आ ना, कीर्तन सुणदे आ, फल मिलेगा, दुनियावी दातां मिलणगीआं, भंडारे भरणगे, चढ़दी कला होएगी। पर गुरु नूं मिलना है, गुरु नूं सुनना है, गुरु नूं वेखना है, गुरु दे दीदार करने ने, गुरु दी गोदी दा आनंद माणना है। गुरु ते बैठा कहिंदा आ मैं तैनूं गलवकड़ी दे विच लवां, आ मैं तैनूं जफ्फी पावां घुट के, कलगियां वाला बापू ते प्या उड़ीकदा। पर रस्ता केड़ा, जीभा दे नाल बोलना है, कन्नां नाल आप सुनना है। गोबिंद ने प्रगट होना जे कदों, पंचे शब्द वजे मत गुरमत, वडभागी अनहद वजिया, आनंद मूल राम सब देखिया, गुर शब्दी गोबिंद गजिया। गुरु दे शब्द नाल गोबिंद प्रगट हुंदा है, गोबिंद गाजा शब्द बाजा, आनंद रूपी मेरो रामैया, आनंद दा सोमा गोबिंद प्रगट हो गया। कदों जदों गुरु दे शब्द दा वाजा वजिया, ते गुरु दे शब्द दा वाजा कदों वजदा, जदों जीभा नाल आपां वाहिगुरु बोलदे आ, कन्नां नाल वाहिगुरु सुणदे आ। ओ गुरु ने तुहाडे मुख चो बोलना जे, तुहाडे मुख चो तुहाडे अपने आप चो गुरु ने प्रगट होना है। कलगियां लई ते कह के गया बाबा गोबिंद सिंह आपे गुर चेला, ਉਹ ਤਾਂ ਕਹਿ ਕੇ ਗਿਆ ਕਿ ਮੈਨੂੰ ਵੇਖਣਾ ਜਿੱਥੇ ਆਪਣੇ ਆਪ ਚੋਂ ਤਿਆਰ ਬਰ ਤਿਆਰ ਹੋ ਕੇ, ਬਾਣਾ ਪਾ ਕੇ ਨਿਤਨੇਮ ਦਾ ਧਾਰਨੀ ਹੋਏਗਾ, ਕਹਿਣੀ ਕਰਨੀ ਕਥਨੀ ਦਾ ਪੂਰਾ ਹੋਵੇਗਾ, ਦਸਤਾਰ ਸਜਾ ਕੇ ਸ਼ਸਤਰ ਸਜਾ ਕੇ ਸ਼ੀਸ਼ੇ ਸਾਹਮਣੇ ਖੜ ਜਾਵੀਂ, ਤੈਨੂੰ ਆਪਣੇ ਆਪ ਚੋਂ ਮੇਰੇ ਦੀਦਾਰ ਹੋਣਗੇ, ਕਲਗੀਆਂ ਵਾਲਾ ਬਾਪੂ ਕਹਿ ਕੇ ਗਿਆ। ਸੋ ਗੁਰੇਜ ਨਾ ਕਰਿਆ ਕਰੀਏ ਵਾਹਿਗੁਰੂ ਬੋਲਣ ਤੋਂ, ਤੇ ਗੁਰੂ ਨੂੰ ਨਜ਼ਦੀਕ ਕਰਕੇ ਜਾਣਦਾ। ਆਜੋ ਅਖੀਰਲੀਆਂ ਪੰਕਤੀਆਂ ਪੜ੍ਹ ਕੇ ਸਮਾਪਤੀ ਕਰੀਏ। संत धूर पाये वड भागी नानक गुर भेटत हर सोली बेलागी, संत धूर पाये नानक गुर भेटत हर सोली बेलागी, जप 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 जीवा संत गुर नाओ, गुरजी के दर्शन गुरजी के दर्शन, गुरजी के दर्शन को पल जाओ, गुरजी के दर्शन गुरजी के दर्शन गुरजी के दर्शन को गुरजी के दर्शन को पल जाओ, गुरजी के दर्शन गुरजी के दर्शन गुरजी के दर्शन को पल जाओ, दर्शन वाह रूपा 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 समाप्ति जप जप
जप जप जप जप जीवा सतगुर नाम जप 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 जीवा सतगुर नाम गुरु जी के दर्शन को बल जाओ गौर जी के दर्शन गौर जी के दर्शन गौर जी के दर्शन को बल जाओ गौर जी के दर्शन गौर जी के दर्शन सुगुरु प्यारियो मिथे समय दी समाप्ति दस रहे वालों इन्नी कु सेवा प्रवान करना जी गुरु जस गायन कर दें गुरमत विचारा कर दें पता नहीं किन्नी गलतियां हो गई होने आप जी प्रतख गुरु रूप बख्शन योग हो अनजान जो बच्चे समझ के बख्श लेना ते अपने ना बच्चे दी झोली कसी जरूर पास भेजना हमेशा की तरह एक उमंग सतगुरु इसे तरह आप हिम्मत करके अपने ना बच्चों समत बख्श के गुरमत बख्श के संपूर्ण देह रोगता के दान तंदुरुस्तियां से अभी बख्श के मेरे बाबा जी आप अपने इन्होंने बच्चों अमे तो हंकार तो बचा के माया के प्रभाव तो बचा के छल कपट वैर विरोध निंदा चुगली द्वैश रंजस झगड़े की भावना तो आप बचा के अपनी सेवा इसे तरह सिर ते मेहर प्रयात रख के लेंदे रहन ऐसी असीस झोली पा के भेजना गुरफते प्रवान करना जी वाहेगुरु जी का खालसा वाहेगुरु जी की फतेह गुरु प्यारी साध संगत जी कृपा करके सिर्फ 5 मिनट दे लई जिन्हां वीरां ने जिन्हां बहुत वड्डे उपराले करके यह समागम रचाया है इनिया तैयारियां कीतियां ने उन्हें सम्मान किया जाना सिर्फ 5 मिनट के लिए हिदास बेनती करेगा गुरु ग्रंथ साहब महाराज जी की हजूरी भी सजे हो सजे रहो क्योंकि इस दे नाल ही अगर तुहाडी आशीसा आशीर्वाद संगत दे होणगे ते उन्हां दा मान सम्मान बढ़ेगा ते अगों तो हमेशा चढ़ती कला दे विच इह प्रोग्राम हुंदे रहन दास बार बार बेनती करता है चरणां दे विच बाहर जाण दी कृपालता ना करो जे बाहर खड़े ने उह भी अंदर आण दी कृपालता करो गुरु प्यारी सतसंगत जी सिर्फ 5-10 मिनट का सिर्फ रोल है आख 3 दिन हो गए ने असीं संगतां दे गुरु महाराज के चरणों के सारिया संगत जुड़ के रस मान रही हैं तो अगर 5 मिनट अभी होर ला लवेंगे तो वो बड़ी कृपालता होएगी दास हूँ जिन्हों वीर खास करके प्रधान साहब चेयरमैन साहब जेडे जोड़ा करते सेवादार कैशियर लंगर की सेवा जिन्होंने की उन्होंने धनवाद कर रहे हैं तो ना ही उन्होंने सम्मानित किया जा रहा है दास जोड़ा घर वालों भी बेनती करेगा कि ग्रुप के आके जरूर इतने आके महाराज जी ये बख्शिश सेवा प्राप्त कर पर गुरु प्यारी सतसंग जी यार कृपालता करो 2 मिनट जिते भी उत्थे सज जाओ ताकि सम्मान करने वाले का भी मान बधे सब तो पहला दास सुप्रीम कौंसिल दे सुप्रीम कौंसिल नवी मुंबई जी सारी संगतों ने पता है उसके चेयरमैन साढ़े वीर जसपाल सिंह जी सिद्धू और गुरद्वारा प्रेजिडेंट CVD बेलापुर उन्होंने सम्मानित किया जाएगा उस दे नाल ही सुप्रीम कौंसिल के जनरल सैक्रटरी MS रंधावा ट्रेजर खजानची अमरजीत सिंह जी सैनी जिहड़े साडे नरूल तो हन सारिया संगतां चरणां बेनती करता कृपा करके 2 मिनट लई होर सज जाओ उस तो बाद जिन्होंने कि सारा अरेंजमेंट किया साडे कन्वेनर ऑफ दिस प्रोग्राम भाई साहब हरजिंदर सिंह जी सैनी भाई हरजिंदर सिंह जी सैनी अरे उन्होंने नाम एरोली गुरद्वारा भाई साहब भाई अमरपाल सिंह जी कोपर खैर ने प्रेजिडेंट सोनी भाटिया की जगह जोड़े भाई साहब वीर जी आए हुए ने वो आके कृपा करके अपना सम्मान प्राप्त कर बाशी हरमिंदर सिंह जी चड्डा उन्होंने जगह भाई अमरीक सिंह जी आए हुए ने वो आके अपना यह सरपाओ प्राप्त कर सानपाड़ा भाई साहब भाई कुंदन सिंह जी नरूल सरदार ज्ञान सिंह जी जोल खारगर भाई जसविंदर सिंह जी सैनी कालमबोली सरदार काबुल सिंह जी पनवेल सरदार बलदेव सिंह जी कमोटे सरदार हैप्पी सिंह जी ना तो दास पूरा नहीं इन्होंने लिख के दिता पर इन्ना जरूर है कि हैप्पी सिंह कह के सारी संगत जानदियां ने सरदार हैप्पी सिंह जी लोड़ा तो आई हुई प्रधान साहब मनमोहन सिंह जी तलोजा तो RAF गुरुद्वारा देना कोई प्रधान कोई मैंबर आया हो गुरु महाराज की हजूरी में आके बोले सो निहाल सत श्री अकाल उसके नाल ही रंधावा मोटर दे वीर गुरप्रीत सिंह अते गुरजीत सिंह दोनों बेनती की वो भी महाराज की हजूरी में आके सम्मानित हो नाल ही वाफना मोटर वाले मिस्टर गोपन जी मिस्टर गोपन जी अते उसके नाल ही दास अगे कुछ वीर का शुकराना करता है सिंह
ਪੰਜਾਬ ਕਲਚਰ ਐਸੋਸੀਏਸ਼ਨ ਦੇ ਸੈਕਟਰੀ ਭਾਈ ਸਾਹਿਬ ਹਰਜੀਤ ਸਿੰਘ ਜੀ, ਉਹਨਾਂ ਨੂੰ ਵੀ ਅਰਦਾਸ ਬੇਨਤੀ ਕਰੇਗਾ, ਉਹ ਵੀ ਮਹਾਰਾਜ ਹਜ਼ੂਰੀ ਵਿੱਚ ਆ ਕੇ ਸਰਬਾ ਪ੍ਰਾਪਤ ਕਰਨ। ਕੈਸ਼ੀਅਰ ਜਿਹੜੇ ਖਜ਼ਾਨੇ ਉੱਥੇ ਬੈਠੇ ਹੋਏ ਨੇ ਉਹਨਾਂ ਨੂੰ ਵੀ ਬੇਨਤੀ ਹੈ, ਗੁਰੂ ਘਰ ਦੇ ਜੋੜਾ ਘਰ ਦੇ ਸੇਵਾਦਾਰ ਉਹਨਾਂ ਨੂੰ ਵੀ ਬੇਨਤੀ ਹੈ, ਲੰਗਰਾਂ ਦੇ ਵਿੱਚ ਜਿਹੜੀ ਸੇਵਾ ਕਰ ਰਹੇ ਮਹਾਰਾਜ ਜੀ ਆ ਕੇ ਬਖਸ਼ਿਸ਼ ਪ੍ਰਾਪਤ ਕਰਨ। ਸਿਰਫ 5 ਮਿੰਟ ਦੀ ਸੰਗਤ ਜੀ ਅਸੀਸਾਂ ਦਿੰਦੇ ਹੋਏ ਅੱਜ ਦਾ ਇਹ ਸਮਾਗਮ ਜਿਹੜਾ ਕਿ 3 ਦਿਨ ਤੋਂ ਇਹ ਲਗਾਤਾਰ ਚੱਲ ਰਿਹਾ ਸੀ, ਨਵਾਂ ਸਾਲ ਗੁਰੂ ਦੇ ਨਾਲ ਅਤੇ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਅਸੀਂ ਸਮਰਪਿਤ ਕਰਦੇ ਹਾਂ। ਅਤੇ ਅੱਜ ਦਾ ਇਹ ਦਿਨ ਆਖਰੀ ਦਿਨ ਹੈ, ਜਾਂਦੇ ਹੋਏ ਸਾਰਿਆਂ ਨੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਕੇ ਜਾਣੀਆਂ ਅਤੇ ਇਹ ਅਸੀਸਾਂ ਲੈ ਕੇ ਜਾਣਾ, ਅਰਦਾਸਾਂ ਕਰਕੇ ਜਾਣਾ ਕਿ ਆਉਂਦਾ ਸਾਲ ਸਾਡੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਸ਼ਤਾਬਦੀ ਮਨਾਉਣ ਦੇ ਲਈ ਸਾਰੀਆਂ ਸੰਗਤਾਂ ਦਾ ਜੋਸ਼ ਅਤੇ ਬੜੇ ਉਤਸ਼ਾਹ ਦੇ ਨਾਲ ਇਹ ਸਾਰੇ ਦਿਨ ਮਨਾਈਏ, ਖੁਸ਼ੀਆਂ ਮਨਾਈਏ ਅਤੇ ਸਾਰੇ ਰਲ ਮਿਲ ਕੇ ਅਸੀਂ ਸਾਰੀ ਇਹ ਸੇਵਾ ਗੁਰੂ ਘਰ ਦੀ ਕਰੀਏ ਅਤੇ ਆਪਣਾ ਜੀਵਨ ਸਫਲਾ ਕਰੀਏ। ਨਾਗਰਾਜ ਜੀ, ਜਸਪਾਲ ਸਿੰਘ ਜੀ, ਜਿਨ੍ਹਾਂ ਨੇ ਕਿ ਦਾਸ ਦੇ ਨਾਲ ਮਿਲ ਕੇ ਸਟੇਜ ਦੀ ਸੇਵਾ ਕੀਤੀ ਹੈ, ਉਹਨਾਂ ਦੇ ਹਾਰਦਿਕ ਤੌਰ 'ਤੇ ਧੰਨਵਾਦੀ ਹਾਂ। ਬੜੇ ਸੁਲਝੇ ਹੋਏ ਸਾਡੇ ਗੁਰਮੁਖ ਪਿਆਰੇ ਹਨ, ਸੋ ਉਹਨਾਂ ਦਾ ਸਤਿਕਾਰ ਵੀ ਕੀਤਾ ਜਾ ਰਿਹਾ। ਨਾਗਰਾ ਸਾਹਿਬ, ਹਾਂਜੀ ਨਾਗਰਾ ਜੀ, ਸਤਸੰਗ ਜੀ ਬਸ 5-7 ਮਿੰਟ ਹੋਰ ਆਪ ਜੀ ਦੇ ਲਵਾਂਗੇ, ਕਿਉਂਕਿ ਜਿੰਨੇ ਧੰਨਵਾਦ ਕਰਨੇ ਜ਼ਰੂਰੀ ਹਨ। ਬੋਲੇ ਸੋਨਿਹਾਰ ਸਤਸੰਗਤ ਜੀ, ਕੁਛ ਜ਼ਰੂਰੀ 5-7 ਮਿੰਟ ਬੇਨਤੀਆਂ ਹਨ, ਮੈਂ ਘੱਟ ਤੋਂ ਘੱਟ ਸਮੇਂ ਦੇ ਵਿੱਚ ਆਪਣੇ ਨਾਲ ਸਾਂਝੀਆਂ ਕਰ ਦਿਆਂਗਾ, ਕਿਉਂਕਿ ਮੇਰਾ ਫਰਜ਼ ਹੈ ਕਿ ਜੋ ਮੈਨੂੰ ਹੁਕਮ ਹੋਇਆ। ਇਹ ਹਨ ਸਾਡੇ ਵੀਰ ਜੀ ਕੁਲਵੰਤ ਸਿੰਘ ਜੀ ਸੀਰਾ, ਜਿਹੜੇ ਸਾਡੇ ਨਵੀਂ ਮੁੰਬਈ ਦੇ, ਅਸੀਂ ਜਿਹਨਾਂ ਨੂੰ ਖਾਸ ਕਰਕੇ ਕਹਿ ਸਕੀਏ ਕਿ ਮੇਨ ਸੈਕਟਰੀ ਸਾਡੇ ਪੂਰੀ ਨਵੀਂ ਮੁੰਬਈ ਦੇ, ਹਮੇਸ਼ਾ ਤੋਂ ਸੁਣਦੇ ਆ ਰਹੇ ਹਾਂ, ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਅਤੇ ਵੀਰ ਜੀ ਹੁਣ ਕਹਿੰਦੇ ਕਿ ਉਹਨਾਂ ਦਾ ਸਨਮਾਨ ਕੀਤਾ ਜਾਏ, ਆਓ ਫਤਿਹ ਬੁਲਾਓ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਕਮੋਟੇ ਦੇ ਪ੍ਰਧਾਨ ਸਾਡੇ ਨੌਜਵਾਨ ਵੀਰ ਭਾਈ ਸਾਹਿਬ ਭਾਈ ਹੈਪੀ ਸਿੰਘ ਜੀ, ਉਹਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਹੈ, ਆਓ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਵੀਰ ਪਰਵਿੰਦਰ ਸਿੰਘ ਜੀ, ਅਵਤਾਰ ਸਿੰਘ ਜੀ, ਸੀ ਬੀ ਡੀ ਵੈਲਫੇਅਰ ਵਾਲੇ, ਜਿਨ੍ਹਾਂ ਨੇ ਕਿ ਬੱਚਿਆਂ ਦੇ ਪ੍ਰਾਈਜ਼ ਡਿਸਟ੍ਰੀਬਿਊਸ਼ਨ ਦੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਹੈ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਬੋਲੇ ਸੋਨਿਹਾਲ, ਸਤਿ ਸ੍ਰੀ ਅਕਾਲ। ਉਹਨਾਂ ਨੂੰ ਵੀ ਸਨਮਾਨ ਕੀਤਾ ਜਾ ਰਿਹਾ ਹੈ। ਜੋੜਾ ਘਰ ਦੇ ਸੇਵਾਦਾਰਾਂ ਨੂੰ ਦੱਸ ਫਿਰ ਬੇਨਤੀ ਕਰਦਾ ਹੈ ਕਿ ਗਰੁੱਪ ਦੇ ਵਿੱਚ ਆ ਕੇ ਆਪਣੀ ਇਹ ਸਤਿਗੁਰਾਂ ਦੀ ਬਖਸ਼ਿਸ਼ ਪ੍ਰਾਪਤ ਕਰਨ। ਕੈਸ਼ੀਅਰ ਜਿਹੜੇ ਬਾਹਰ ਬੈਠੇ ਨੇ ਉਹ ਵੀ ਕਿਰਪਾ ਕਰਕੇ ਆ ਕੇ ਆਪਣੇ ਸਨਮਾਨਿਤ ਹੋਣ, ਕਿਉਂਕਿ ਗੁਰੂ ਮਹਾਰਾਜ ਦੀ ਹਜ਼ੂਰੀ ਵਿੱਚ। ਹਾਂਜੀ, ਜਿਹੜੀ ਦਾਸ ਨੇ ਪਹਿਲਾਂ ਵੀ ਇੱਕ ਬੇਨਤੀ ਕੀਤੀ ਸੀ ਕਿ ਸਾਡੇ ਵੀਰ ਹਰਜੀਤ ਸਿੰਘ ਜੀ, ਜਿਹੜੇ ਕਿ ਘੁਮਾਣ ਸਾਹਿਬ, ਜਿਨ੍ਹਾਂ ਨੇ ਬੜੇ ਹੀ ਸਤਿਕਾਰ ਦੇ ਨਾਲ ਫ੍ਰੀ ਬੱਸਾਂ ਦੀ ਸਰਵਿਸ ਕੀਤੀ ਹੈ, ਸੇਵਾ ਹਮੇਸ਼ਾ ਹੀ ਕਰਦੇ ਨੇ, ਮਹਾਰਾਜ ਉਹਨਾਂ ਨੂੰ ਖੁਸ਼ੀਆਂ ਬਖਸ਼ਣ, ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ, ਤਾਂ ਕਿ ਦੌੜ ਭੱਜ ਕੇ ਹੋਰ ਉਹ ਅੱਗੋਂ ਤੋਂ ਵੀ ਸੇਵਾ ਕਰਦੇ ਰਹਿਣ। ਸਤਿ ਸ੍ਰੀ ਅਕਾਲ। ਇਹ ਸਾਰੀ ਅਨਾਊਂਸਮੈਂਟਸ ਪਹਿਲਾਂ ਵੀ ਕੀਤੀਆਂ ਜਾ ਚੁੱਕੀਆਂ ਨੇ, ਜੋ ਨਗਰ ਕੀਰਤਨ ਬਿਦੜ ਤੋਂ ਬੰਬੇ ਆਉਣਾ ਹੈ ਉਸ ਬਾਰੇ ਵਿੱਚ ਬਲ ਸਾਹਿਬ ਆਪ ਜੀ ਨੂੰ ਦੱਸ ਹੀ ਗਏ ਸਨ,
ਸੋ ਆਪ ਸਾਰੀਆਂ ਸੰਗਤਾਂ ਉਸਦੀ ਜਾਣਕਾਰੀ ਰੱਖਦੀਆਂ ਹਨ। ਇਸ ਤੋਂ ਇਲਾਵਾ 16 ਫਰਵਰੀ ਨੂੰ PCWA ਪੰਜਾਬੀ ਕਲਚਰ ਵੈਲਫੇਅਰ ਐਸੋਸੀਏਸ਼ਨ ਦੇ ਪੰਜਾਬ ਹੈਰੀਟੇਜ ਹਾਲ ਦੇ ਵਿੱਚ ਇੱਕ ਪੂਰੇ ਦਿਨ ਦਾ ਸੈਮੀਨਾਰ ਹੋ ਰਿਹਾ ਹੈ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550 ਸਾਲਾ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ। ਉਚੇਚੇ ਤੌਰ ਦੇ ਉੱਤੇ ਡਾਕਟਰ ਰਵੇਲ ਸਿੰਘ ਜੀ, ਡਾਕਟਰ ਜਸਪਾਲ ਸਿੰਘ ਜੀ ਵਾਈਸ ਚਾਂਸਲਰ, ਐਕਸ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ, ਉਹ ਵੀ ਪਹੁੰਚ ਰਹੇ ਹਨ। ਸੋ ਆਪ ਸੰਗਤਾਂ ਨੇ ਇਸ ਦਾ ਵੀ ਪੂਰਾ ਪੂਰਾ ਲਾਭ ਲੈਣਾ ਹੈ। 6 ਤਰੀਕ ਐਤਵਾਰ ਨੂੰ ਕੋਪਰਖਾਨੇ ਤੋਂ ਲੈ ਕੇ ਵਾਸ਼ੀ ਗੁਰਦੁਆਰੇ ਤੱਕ ਕਲਗੀਧਰ ਪਾਤਸ਼ਾਹ ਦੇ ਪਾਵਨ ਪ੍ਰਕਾਸ਼ ਪੁਰਬ ਨੂੰ ਸਮਰਪਿਤ ਹੋ ਕੇ ਇੱਕ ਵਿਸ਼ਾਲ ਨਗਰ ਕੀਰਤਨ ਹੋਣਾ ਹੈ, ਉਸ ਦੇ ਵਿੱਚ ਵੀ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਲਾਇਨਸ ਕਲੱਬ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਿ ਬਲੱਡ ਚੈੱਕ ਕੈਂਪ ਔਰ ਆਈ ਚੈੱਕ ਕੈਂਪ ਜੋ ਹੈ ਟੈਸਟਿੰਗ ਦੇ ਜੋ ਬਾਹਰ ਜਿਹੜੇ ਹਨ ਉਹ ਸਟਾਲ ਲਗਾਏ ਸਨ, ਉਹਨਾਂ ਦਾ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬਾਂਦਰਾ ਹਸਪਿਟਲ ਵੱਲੋਂ ਜੋ ਅਨਾਊਂਸਮੈਂਟ ਕੀਤੀ ਗਈ ਸੀ ਕਿ ਉੱਥੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਹਨ ਉਹ ਸਰਜਰੀ ਜਿਹੜੀਆਂ ਹਨ, ਕੈਂਸਰ ਦੀ ਸਰਜਰੀ, ਨੀ ਰਿਪਲੇਸਮੈਂਟ ਸਰਜਰੀ, ਇਹ ਸਾਰੀਆਂ ਜਿਹੜੀਆਂ ਸੇਵਾਵਾਂ ਹਨ ਇਹਨਾਂ ਦੇ ਵਿੱਚ ਸਿੱਖ ਪਰਿਵਾਰਾਂ ਨੂੰ ਬਹੁਤ ਜ਼ਿਆਦਾ ਡਿਸਕਾਊਂਟ ਦਿੱਤਾ ਜਾ ਰਿਹਾ ਹੈ। ਅਤੇ ਜੋ ਡਾਇਲਿਸਿਸ ਦੀ ਸੇਵਾ ਹੈ, ਡਾਇਲਿਸਿਸ ਜਦ ਕੀਤੀ ਜਾਂਦੀ ਹੈ ਉਹ ਐਬਸੋਲਿਊਟਲੀ ਫ੍ਰੀ ਹੈ। ਸੋ ਜਿਹੜੇ ਵੀ ਵੀਰ ਇਹਨਾਂ ਸੇਵਾਵਾਂ ਦਾ ਲਾਭ ਲੈਣਾ ਚਾਹੁਣ, ਡਿਸਕਾਊਂਟਡ ਸੇਵਾ ਵੀ ਹੈ, ਫ੍ਰੀ ਸੇਵਾ ਵੀ ਹੈ। ਸੋ ਆਪ ਜੀ ਉੱਥੇ ਪਹੁੰਚ ਕੇ ਜੋ ਹੈ ਇਹਨਾਂ ਸਾਰੀਆਂ ਸੇਵਾਵਾਂ ਦਾ ਲਾਭ ਲੈ ਸਕਦੇ ਹੋ। ਇਸ ਦੇ ਨਾਲ ਹੀ ਨਾਲ ਇੱਕ ਹੋਰ ਬੇਨਤੀ ਕਰਨੀ ਹੈ ਕਿ ਲਕਸ਼ਮੀ ਕਲੋਨੀ ਚੰਬੂਰ, ਉਹਨਾਂ ਵੱਲੋਂ ਜੋ ਹੈ ਉਪਰਾਲਾ ਕੀਤਾ ਜਾ ਰਿਹਾ ਹੈ 24 ਅਤੇ 25 ਦੋ ਦਿਨ ਜੋ ਹੈ 24 ਅਤੇ 25 ਜਨਵਰੀ 2019 ਨੂੰ ਦੋ ਦਿਨ ਰਾਤ ਦੇ ਦੀਵਾਨ ਸਾਂਝੇ ਹਨ ਤਕਰੀਬਨ 6 ਵਜੇ ਤੋਂ ਪੰਥ ਦੇ ਮੰਨੇ ਪ੍ਰਮੰਨੇ ਰਾਗੀ ਜਥੇ ਕੀਰਤਨ ਜਥੇ ਪਹੁੰਚ ਰਹੇ ਹਨ। ਤੋ ਆਪ ਸਾਰੀਆਂ ਸੰਗਤਾਂ ਕਿਰਪਾ ਕਰਕੇ ਇਸ ਦੇ ਵਿੱਚ ਵੀ ਪਹੁੰਚੋ। 26 ਜਨਵਰੀ ਨੂੰ ਗੁਰਦੁਆਰਾ ਅੰਮ੍ਰਿਤ ਨਗਰ ਤੋਂ ਲੈ ਕੇ ਲਕਸ਼ਮੀ ਕਲੋਨੀ ਚੰਬੂਰ ਤੱਕ ਜੋ ਹੈ ਨਗਰ ਕੀਰਤਨ ਹੋਣਾ ਹੈ, ਹਰ ਸਾਲ ਹੁੰਦਾ ਹੈ। ਸੋ ਉਹਨਾਂ ਵੱਲੋਂ ਵੀ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਆਪ ਜੀ ਸਾਰੇ ਕਿਰਪਾ ਕਰਕੇ ਇਸ ਨਗਰ ਕੀਰਤਨ ਵਿੱਚ ਵੀ ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ ਉਹਨਾਂ ਨੂੰ ਧੰਨਵਾਦੀ ਬਣਾਓ। ਅਸੀਂ ਉਚੇਚਾ ਧੰਨਵਾਦ ਕਰਨਾ ਚਾਹਾਂਗੇ ਉਹਨਾਂ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਕਿ ਗੁਰੂ ਘਰ ਦੇ ਵਿੱਚ ਆ ਕੇ ਜੁੜਿਆਂ ਦੀ ਸੇਵਾ ਕੀਤੀ, ਲੰਗਰ ਸਜਾਉਣ ਦੀ ਸੇਵਾ ਕੀਤੀ, ਲੰਗਰ ਵਰਤਾਉਣ ਦੀ ਸੇਵਾ ਕੀਤੀ, ਜਲ ਦੀ ਸੇਵਾ ਕੀਤੀ। ਇਹ ਸੇਵਾ ਸਤਸੰਗ ਜੀ ਇਤਨੀ ਵੱਡਮੁੱਲੀ ਸੇਵਾ ਜੋ ਹੈ ਇਹਨਾਂ ਸਾਰੇ ਵੀਰਾਂ ਵੱਲੋਂ ਕੀਤੀ ਗਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਜੋੜਾ ਕਰਦੇ ਸੇਵਾ ਦੀ ਲੰਗਰ ਦੀ ਸੇਵਾ ਕਰਨ ਵਾਲੇ ਵੀਰਾਂ ਦਾ ਸਤਿਕਾਰ ਕੀਤਾ ਗਿਆ ਹੈ। ਬੋਲੇ ਸੋਨਿਹਾ ਮਨੋਜ ਐਂਡ ਮਨੋਜ ਫੂਡ ਪ੍ਰੋਸੈਸਿੰਗ ਵਾਲਿਆਂ ਵੱਲੋਂ ਸਾਰੀ ਜਿਹੜੀ ਲੰਗਰ ਦੇ ਵਿੱਚ ਜਿਤਨੇ ਵੀ ਚਾਵਲ ਦੀ ਸੇਵਾ ਹੈ ਇਹਨਾਂ ਵੱਲੋਂ ਕੀਤੀ ਗਈ ਹੈ। ਸੋ ਇਹਨਾਂ ਦਾ ਵੀ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਇਸ ਦੇ ਨਾਲ ਹੀ ਨਾਲ ਰੋਜ਼ਾਨਾ ਤਕਰੀਬਨ 500 ਲੀਟਰ ਜੋ ਹੈ ਦੁੱਧ ਦੀ ਸੇਵਾ ਜਿਹੜੀ ਹੈ ਅਮਿਤ ਜੱਗੀ ਇਹਨਾਂ ਦੇ ਆਪਣੀ ਡੇਅਰੀ ਵੱਲੋਂ ਕੀਤੀ ਜਾਂਦੀ ਸੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਹੈ। ਇਸ ਦੇ ਨਾਲ ਹੀ ਸਤਸੰਗਤ ਜੀ ਕਈਆਂ ਦੇ ਨਾਮ ਜਿਹੜੇ ਹਨ ਉਹ ਅਸੀਂ ਨਹੀਂ ਲੈ ਸਕੇ ਹਾਂ, ਲੇਕਿਨ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਸਮੂਹ ਸਤਸੰਗਤ ਦੇ ਪੂਰਨ ਮਿਲਵਰਤਨ ਔਰ ਸਹਿਯੋਗ ਤੋਂ ਬਗੈਰ ਇਹ ਸਾਰੀਆਂ ਸੇਵਾਵਾਂ ਜਿਹੜੀਆਂ ਹਨ ਇਹ ਨੇਪਰੇ ਨਹੀਂ ਸਨ ਚੜ ਸਕਦੀਆਂ। ਇਹ ਸਮੇਂ ਦੀ ਘਾਟ ਹੋਣ ਕਰਕੇ ਜਿਤਨੇ ਵੀ ਸਤਿਕਾਰ ਦਾ ਸਮਾਗਮ ਹੈ ਅਸੀਂ ਪਹਿਲੇ ਕਰਨਾ ਚਾਹੁੰਦੇ ਸਾਂ, ਲੇਕਿਨ ਆਪ ਸੰਗਤਾਂ ਨੇ ਜੋ ਹੈ ਪੂਰਾ ਸਹਿਯੋਗ ਦਿੱਤਾ, ਸਜੇ ਹੋਏ ਦੀਵਾਨ ਦੇ ਵਿੱਚ ਵੀ ਕਰਨਾ ਚਾਹੁੰਦੇ ਸਾਂ, ਪਰ ਜਿੰਨੀਆਂ ਸੰਗਤਾਂ ਰੁਕੀਆਂ ਹਨ ਬਾਹਰ ਵੀ ਬਹੁਤ ਸਾਰੀਆਂ ਸੰਗਤਾਂ ਹਨ ਉਹਨਾਂ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਜੋ ਹੈ ਇਹਨਾਂ ਸਾਰਿਆਂ ਦਾ ਸਤਿਕਾਰ ਕਰਨ ਦਾ ਲਾਭ ਲਿਆ ਹੈ। ਇੱਕ ਅਖੀਰ ਦੇ ਵਿੱਚ ਧਿਆਨ ਨਾਲ ਸੁਣ ਲੈਣਾ, ਇੱਕ ਬਹੁਤ ਅੱਛੀ ਉਪਰਾਲਾ ਜਿਹੜਾ ਹੈ ਉਹ ਸਤਿ ਸ਼੍ਰੀ ਅਕਾਲ ਚੈਰੀਟੇਬਲ ਟਰੱਸਟ ਹੈ। ਹਰ ਸਾਲ ਜਿਹੜੇ ਸਾਬਤ ਸੂਰਤ ਸਿੱਖ ਬੱਚੇ ਹਨ, ਨੌਜਵਾਨ ਹਨ, ਉਹਨਾਂ ਦਾ ਇਹ ਔਰ ਉਹਨਾਂ ਨੇ ਲਾਈਫ ਦੇ ਵਿੱਚ ਬਹੁਤ ਉੱਚੀਆਂ ਅਚੀਵਮੈਂਟਸ ਕੀਤੀਆਂ ਹਨ, ਜਿਸ ਤਰ੍ਹਾਂ ਕਿ ਅਸੀਂ ਕਹਿ ਸਕਦੇ ਹਾਂ ਕਿ ਡਿਫਰੈਂਟ ਫੀਲਡਸ ਦੇ ਵਿੱਚ ਸਪੋਰਟਸ ਵਿੱਚ ਹੋਣਗੀਆਂ, ਆਪਣੇ ਕਿਸੇ ਇੰਡਸਟਰੀ 'ਚ ਹੋਣਗੀਆਂ, ਹੋਰ ਕਿਸੇ ਪ੍ਰੋਫੈਸ਼ਨ 'ਚ ਹੋਣਗੀਆਂ, ਐਜੂਕੇਸ਼ਨ 'ਚ ਹੋਣਗੀਆਂ, ਲੇਕਿਨ ਸਾਬਤ ਸੂਰਤ ਰਹਿੰਦਿਆਂ ਹੋਇਆਂ। ਅੱਜ ਦੀ ਜਿਹੜੀ ਘਾਟ ਹੈ ਕਿ ਜਿਵੇਂ ਅਸੀਂ ਪ੍ਰੋਫੈਸ਼ਨਲ ਫੀਲਡ ਵਿੱਚ ਜਾਂਦੇ ਹਾਂ ਅਤੇ ਇਹ ਮਹਿਸੂਸ ਕਰਨ ਲੱਗ ਜਾਂਦੇ ਹਾਂ ਕਿ ਜੇ ਸਿੱਖੀ ਸਰੂਪ ਦੇ ਵਿੱਚ ਰਵਾਂਗੇ ਤਾਂ ਸ਼ਾਇਦ ਅਸੀਂ ਉਸ ਤਰੱਕੀ ਤੱਕ ਨਹੀਂ ਪਹੁੰਚ ਸਕਾਂਗੇ, ਇਸ ਕਰਕੇ ਆਪਣੇ ਸਿੱਖੀ ਸਰੂਪ ਨੂੰ ਵਿਗਾੜ ਲਿਆ ਜਾਂਦਾ ਹੈ। ਲੇਕਿਨ ਜਿਹਨਾਂ ਨੌਜਵਾਨਾਂ ਨੇ ਜਾਂ ਵੀਰਾਂ ਨੇ ਆਪਣੇ ਸਿੱਖੀ ਸਰੂਪ ਨੂੰ ਬਰਕਰਾਰ ਰੱਖਿਆ, ਪੂਰਾ ਸਤਿਕਾਰ ਰੱਖਿਆ ਔਰ ਆਪਣੇ ਆਪਣੇ ਫੀਲਡ ਵਿੱਚ ਬੜੇ ਜੋ ਹੈ ਅਚੀਵਮੈਂਟਸ ਕੀਤੀਆਂ ਹਨ, ਉਹਨਾਂ ਨੂੰ ਸਾਰਿਆਂ ਨੂੰ ਜੋ ਹੈ ਸਿੱਖ ਅਚੀਵਰਸ ਅਵਾਰਡ ਜੋ ਹੈ ਇਹ ਸਤਿ ਸ਼੍ਰੀ ਅਕਾਲ ਚੈਰੀਟੇਬਲ ਟਰੱਸਟ ਵੱਲੋਂ ਦਿੱਤਾ ਜਾਂਦਾ ਹੈ। ਸੋ ਉਹਨਾਂ ਵੱਲੋਂ ਜੋ ਹੈ ਬੇਨਤੀ ਕੀਤੀ ਗਈ ਹੈ ਕਿ 1 ਫਰਵਰੀ 2019 ਨੂੰ 7 ਵਜੇ ਸ਼ਾਮ ਤੋਂ ਸ਼ਨਮੁਖਾਨੰਦ ਹਾਲ ਕਿੰਗ ਸਰਕਲ ਮੁੰਬਈ ਦੇ ਲਾਗੇ ਜੋ ਇਹ ਹਾਲ ਹੈ ਬਹੁਤ ਪੁਰਾਣਾ ਮਸ਼ਹੂਰ ਹੈ ਸਾਰੇ ਜਾਣਦੇ ਹਨ, ਉਸ ਹਾਲ ਦੇ ਵਿੱਚ ਜੋ ਹੈ ਇਹ ਉਹਨਾਂ ਦਾ ਸਤਿਕਾਰ ਕੀਤਾ ਜਾਣਾ ਹੈ, ਸਿੱਖ ਅਚੀਵਰਸ ਅਵਾਰਡ ਦਿੱਤੇ ਜਾਣੇ ਹਨ।
ਬਾਹਰ ਉਹਨਾਂ ਦੇ ਬੈਨਰ ਲੱਗੇ ਹਨ, ਬੈਨਰ ਦੇ ਉੱਤੇ ਉਹਨਾਂ ਸਾਰੇ ਗੁਰਮੁਖਾਂ ਦੇ ਨੰਬਰ ਦਿੱਤੇ ਗਏ ਹਨ। ਉਹਨਾਂ ਨੂੰ ਆਪ ਜੀ ਡੋਨਰ ਜਿਹੜੇ ਪਾਸਿਸ ਹਨ, ਐਂਟਰੀ ਪਾਸਿਸ, ਉਹਨਾਂ ਵਾਸਤੇ ਆਪ ਜੀ ਉਹਨਾਂ ਨੂੰ ਫੋਨ ਕਰ ਸਕਦੇ ਹੋ। ਅਗਰ ਉਹ ਆਪ ਜੀ ਉਹਨਾਂ ਕੋਲ ਪਹੁੰਚ ਕੇ ਲੈ ਸਕੋਗੇ, ਨਹੀਂ ਤਾਂ ਆਪ ਜੀ ਦੇ ਘਰ ਵੀ ਪਹੁੰਚਾ ਦੇਣਗੇ। ਸੋ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਹੈ, ਬਾਹਰ ਬੈਨਰ 'ਤੇ ਨੰਬਰ ਲਿਖੇ ਹਨ, ਉਹ ਸਾਰੇ ਨੰਬਰ ਆਪ ਜੀ ਉੱਥੋਂ ਜਾਣਕਾਰੀ ਪ੍ਰਾਪਤ ਕਰਕੇ ਅਤੇ ਉਹ ਪਾਸ ਜਿਹੜੇ ਹਨ, ਐਂਟਰੀ ਪਾਸ, ਆਪ ਜੀ ਲੈ ਸਕਦੇ ਹੋ। ਸਤਸੰਗ ਜੀ, ਅਲਫਾਜ਼ ਨਹੀਂ ਹਨ ਜਿਨ੍ਹਾਂ ਦੇ ਨਾਲ ਆਪ ਸਤਸੰਗ ਦਾ ਧੰਨਵਾਦ ਕੀਤਾ ਜਾਏ। ਕੋਟਾਨ ਕੋਟ ਸ਼ੁਕਰ ਹਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ, ਜਿਨ੍ਹਾਂ ਨੇ ਆਪਣੀ ਛੱਤਰ ਛਾਇਆ ਹੇਠ ਇਹ ਤਿੰਨ ਦਿਨ ਦਾ ਸਮਾਗਮ ਆਪਣੇ ਸੇਵਾਦਾਰਾਂ ਦੇ ਸਿਰ 'ਤੇ ਸਿਰ 'ਤੇ ਹੱਥ ਰੱਖ ਕੇ ਸੰਪੂਰਨ ਕਰਵਾਏ ਹਨ। ਗੁਰੂ ਬਖਸ਼ਿਸ਼ ਕਰੇ ਕਿ ਅਸੀਂ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਜੋ ਹੈ ਗੁਰੂ ਘਰ ਦੇ ਨਾਲ ਜੁੜੇ ਰਹੀਏ, ਆਉਣ ਵਾਲੇ ਜੀਵਨ ਦੇ ਵਿੱਚ ਜੋ ਹੈ ਆਪਣੇ ਗੁਰੂ ਸਾਹਿਬ ਜੀ ਦੀ ਪਾਵਨ ਬਾਣੀ ਨੂੰ ਪੱਕੇ ਤੌਰ ਦੇ ਉੱਤੇ ਹਿਰਦੇ 'ਚ ਵਸਾ ਕੇ ਚੱਲੀਏ ਔਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਚੱਲੀਏ। ਆਉਣ ਵਾਲਾ ਸਾਲ ਜੋ ਹੈ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ 550 ਸਾਲ ਦਾ ਸਾਲ ਨੂੰ ਪ੍ਰਕਾਸ਼ ਪੁਰਬ ਨੂੰ ਸਮਰਪਿਤ ਕੀਤਾ ਗਿਆ ਹੈ। ਸਰਦਾਰ ਅਮਰਪਾਲ ਸਿੰਘ ਜੀ, ਗੁਰਦੁਆਰਾ ਐਰੋਲੀ ਦੇ ਪ੍ਰਧਾਨ ਸਾਹਿਬ, ਅਗਰ ਮੇਰੀ ਆਵਾਜ਼ ਸੁਣ ਰਹੇ ਹੋਣ ਤਾਂ ਕਿਰਪਾ ਕਰਕੇ ਸਟੇਜ 'ਤੇ ਆਉਣ ਔਰ ਸਨਮਾਨ ਪ੍ਰਾਪਤ ਕਰਨ। ਅਮਰਪਾਲ ਸਿੰਘ ਜੀ, ਐਰੋਲੀ ਦੇ ਪ੍ਰਧਾਨ। ਸੋ ਸਤ ਸੰਗਤ ਜੀ, ਇੱਥੇ ਹੀ ਇਸ ਸਮਾਗਮ ਦੀ ਸਮਾਪਤੀ ਹੈ। ਬਹੁਤ ਸਾਰੀਆਂ ਜਥੇਬੰਦੀਆਂ ਨੇ ਔਰ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਤੋਂ ਸੇਵਕ ਜਥਿਆਂ ਨੇ ਬਾਹਰ ਜੋ ਹੈ ਚਾਹ ਦੇ ਸਟਾਲ ਲਗਾਏ ਹਨ। ਹੋਰ ਕਲਮ ਬੋਲੀ ਦੇ ਪ੍ਰਧਾਨ ਸਾਹਿਬ ਵੀ ਨਹੀਂ ਪਹੁੰਚੇ ਹਨ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਉਹ ਵੀ ਅਗਰ ਇੱਥੇ ਮੌਜੂਦ ਹਨ ਤਾਂ ਅੰਦਰ ਆ ਜਾਣ। ਸੋ ਮੈਂ ਬੇਨਤੀ ਕਰ ਰਿਹਾ ਸਾਂ ਕਿ ਬਹੁਤ ਸਾਰੀਆਂ ਸੰਸਥਾਵਾਂ ਵੱਲੋਂ, ਜਥੇਬੰਦੀਆਂ ਵੱਲੋਂ ਜੋ ਹੈ ਸਟਾਲ ਲਗਾਏ ਗਏ ਹਨ ਔਰ ਜਿੱਥੇ ਚਾਹ ਪਾਣੀ ਦੀ ਸੇਵਾ, ਹੋਰ ਕਈ ਪ੍ਰਕਾਰ ਦੀਆਂ ਸੇਵਾਵਾਂ, ਪ੍ਰਸ਼ਾਦ ਆਦਿ ਉਹਨਾਂ ਨੇ ਭੇਟ ਕੀਤੇ ਹਨ, ਉਹਨਾਂ ਸਾਰਿਆਂ ਦਾ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ। ਆ ਸਮੂਹ ਸਾਧ ਸੰਗਤ ਦਾ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ। ਦਾਸ ਇੱਕ ਭਰਵਾਂ ਜੈਕਾਰਾ ਵਜਾਏਗਾ, ਜਿੰਨੇ ਕੁ ਆਪਾਂ ਬੈਠੇ ਹਾਂ ਆਓ ਇਸ ਜੈਕਾਰੇ ਦਾ ਜਵਾਬ ਦੇਈਏ ਚੜ੍ਹਦੀ ਕਲਾ ਦੇ ਵਿੱਚ, ਤਾਂ ਜੋ ਇਸ ਸਮਾਗਮ ਦੀ ਸਮਾਪਤੀ ਦਾ ਅਤੇ ਆਪਾਂ ਪਹੁੰਚ ਜਾਈਏ। ਬੋਲੇ ਸੋਨਿਆ, ਪੰਜਾਂ ਪਿਆਰਿਆਂ ਦਾ ਸਤਿਕਾਰ। ਐਸਾ ਨਹੀਂ ਕਿ ਅਗਰ ਅਖੀਰ 'ਚ ਸਤਿਕਾਰ ਕਰ ਰਹੇ ਹਾਂ ਤਾਂ ਇਹ ਸਭ ਤੋਂ ਮਹਾਨ ਹੈ ਸੇਵਾ ਇਹਨਾਂ ਦੀ ਹੈ ਜੋ ਇਹਨਾਂ ਨੇ ਤਿੰਨੋਂ ਦਿਨ ਨਿਭਾਈ ਹੈ, ਕਿਉਂਕਿ ਨਿਰੋਲ ਗੁਰਦੁਆਰਾ ਸਾਹਿਬ ਤੋਂ ਗੁਰੂ ਗ੍ਰੰਥ ਸਾਹਿਬ ਪਾਵਨ ਸਰੂਪ ਲੈ ਕੇ ਆਉਣੇ, ਇੱਥੇ ਹਾਜ਼ਰੀ ਭਰਨੀ ਔਰ ਹੁਣ ਵੀ ਜੋ ਹੈ ਰਵਾਨਾ ਵੇਲੇ ਵੀ ਜਾਣਾ ਹੈ, ਬਹੁਤ ਵੱਡੀ ਸੇਵਾ ਇਹਨਾਂ ਦੀ। ਸਤਿ ਸ੍ਰੀ ਅਕਾਲ। ਹਾਂਜੀ, ਬੋਲੇ ਸੋਨਿਹਾਲ, ਬੋਲੇ ਸੋਨਿਹਾਲ, ਇੱਥੇ ਪਾ ਦਿਓ ਇਹਨਾਂ ਦੇ, ਇੱਥੇ ਪਾ ਦਿਓ ਇਹਨਾਂ ਦੇ, ਇੱਥੇ ਪਾਓ ਸੇਵਾ 'ਤੇ ਪਾ ਦਿਓ ਕੋਈ। ਬੋਲੇ ਸੋਨਿਹਾਲ, ਚਲੋ ਬਾਅਦ 'ਚ। ਸੋ ਪੰਜਾਂ ਪਿਆਰਿਆਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਸਤਸੰਗਤ ਜੀ, ਅਸੀਂ ਨਗਰ ਕੀਰਤਨ ਕਰੀਏ, ਅਸੀਂ ਕੋਈ ਵੀ ਸਮਾਗਮ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਔਰ ਪੰਜਾਂ ਪਿਆਰਿਆਂ ਦੀ ਅਗਵਾਈ ਹੇਠ ਜਦ ਵੀ ਨਗਰ ਕੀਰਤਨ ਹੁੰਦਾ ਹੈ ਅਸੀਂ ਇਹੀ ਕਹਿੰਦੇ ਹਾਂ, ਅਰਦਾਸ ਇਹੀ ਹੁੰਦੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਜੋ ਹੈ ਨਗਰ ਕੀਰਤਨ ਕੀਤੇ ਜਾ ਰਹੇ ਹਨ। ਇਹ ਅਰਦਾਸ ਕਰਕੇ ਅਸੀਂ ਨਗਰ ਕੀਰਤਨ ਆਰੰਭ ਕਰਦੇ ਹਾਂ। ਸਤਿ ਸ੍ਰੀ ਅਕਾਲ, ਸਮਾਪਤੀਆਂ ਕੀਤੀਆਂ ਜਾਂਦੀਆਂ ਹਨ। ਸੋ ਸਤਿ ਸ੍ਰੀ ਅਕਾਲ, ਭਾਈ ਸਾਹਿਬ ਜੀ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਆਓ ਜੀ, ਹਾਂਜੀ ਹਾਂਜੀ, ਨਿਰੋਲ ਗੁਰਦੁਆਰਾ ਦੇ ਨਾ, ਨਿਰੋਲ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਹੈੱਡ ਗ੍ਰੰਥੀ ਸਾਹਿਬ ਜੀ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹਨਾਂ ਨੇ ਰੋਜ਼ਾਨਾ ਇੱਥੇ ਹਾਜ਼ਰੀਆਂ ਭਰ ਕੇ ਸੇਵਾ ਕੀਤੀ। ਵਾਹਿਗੁਰੂ, ਵਾਹਿਗੁਰੂ। ਆਓ ਜੀ ਨਗਰ ਸਾਹਿਬ, ਹਾਂਜੀ ਆਓ ਜੀ ਆਓ। ਚੇਅਰਮੈਨ ਸਾਹਿਬ ਸਰ ਜਸਪਾਲ ਸਿੰਘ ਜੀ ਸਿੱਧੂ, ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ ਹੈ। ਇਹ ਜਿਤਨਾ ਪ੍ਰਬੰਧ ਹੈ ਸਭ ਇਹਨਾਂ ਦੇ ਜੋ ਹੈ ਅਗਵਾਈ ਦੇ ਵਿੱਚ। ਸਤਿ ਸ੍ਰੀ ਅਕਾਲ, ਸੈਣੀ ਸੈਣੀ ਸਾਹਿਬ ਤਾਂ ਹੋ ਗਿਆ।
सैनी साहब आज हरजिंदर सिंह जी सैनी की नाम उन्हों की नाम बोलना जसविंदर सिंह है बलविंदर सिंह बलविंदर सिंह जी उन्होंने बेनती करते हैं कि कृपा करके स्टेज पर आ जाए उन्हों का सत्कार किया जाएगा। अच्छा भाई साहब भाई जसविंदर सिंह जी हेड ग्रंथी गुरुद्वारा नरूल उन्हों का सत्कार किया जाता है। इधर पाओ पहले सैनी साहब आओ जी सत श्री अकाल ज्ञानी जी करो ज्ञान जी हाँ जी हाँ जी बलविंदर सिंह जी बलविंदर सिंह जी आ गए यूट्यूब वाले आओ जाओ इन्हें करो बोले सोनिहाल साहब बलविंदर सिंह जी यूट्यूब बोले सोनिहाल मोंटू साउंड सर्विस वाले वीर जी अगर होन तो उन्होंने बेनती है कि स्टेज पर आ जाए मोंटू साउंड सर्विस वाले आ जाओ मोंटू साउंड सर्विस अकाल चैनल वाले ईशा टीवी कृपा करके आ जाओ ईशा टीवी वाले अकाल चैनल वाले आओ जो हो ला लो सरदार मलूक सिंह जी खजांची साहब उन्होंने बेनती है कृपा करके आ जान कलम बोली दे प्रधान साहब कृपा करके स्टेज पे आ जान मलूक सिंह सरदार परमजीत सिंह जी जेड़े मान जेड़े के हमेशा जो है गड्डी दी ड्राइविंग दी सेवा करते हैं वो भी कृपा करके स्टेज पे आ जान हाँ जी जो पालकी दी गड्डी है उसकी सेवा मान साहब जड़े हैं वो ड्राइविंग दी सेवा हमेशा करते हैं सो वो भी आ जान उन्हों का भी सत्कार करना है इन्हों का चैनल वाले का सत्कार किया जा रहा है आप जी नूं पता होना है कि कितने ने अमरपाल नहीं आए ना आए ना सरदार अमरपाल सिंह जी अरोली के प्रधान साहब कृपा करके अंदर आ जाए परमवेल के प्रधान साहब कृपा करके स्टेज पर पहुँचन जी हाँ जी आओ जी आओ कलम बोली दे प्रधान साहब साढ़े बुजुर्ग सत्कार जो उन्हों का सत्कार किया जाए कलम बोली न हो गया सत श्री अकाल अमरपाल सिंह जी रोली दे प्रधान साहब बेनती है कृपा करके दर्शन दो ता जो आप जी का सत्कार कर सकिए परमवेल गुरुद्वारा साहब के प्रधान साहब हरविंदर सिंह जी भी आ गए ने उन्हों का भी सत्कार किया जा रहा है बड़ी खुशी की गल है सात संगत जी बहुत चढ़ती कला सेवावान कीतिया ने प्रसाद लंगर वास्ते तैयार करवा के दिनों दिन
ਗੁਰਦੁਆਰੇ ਸਾਹਿਬਾਨ ਤੋਂ ਪ੍ਰਬੰਧਕ ਕਮੇਟੀਆਂ ਨੇ ਪਹੁੰਚਾਏ ਹਨ, ਉਹਨਾਂ ਸਾਰਿਆਂ ਦਾ ਸਤਿ ਸ੍ਰੀ ਅਕਾਲ। ਹਾਂਜੀ ਆਓ ਜੀ, ਆਓ ਆਓ ਵੀਰ ਜੀ, ਆਓ। ਪਨਵੇਲ ਦੇ ਪ੍ਰਧਾਨ ਸਾਹਿਬ ਪਹੁੰਚੇ ਹਨ, ਇਹਨਾਂ ਦਾ ਸਤਿਕਾਰ ਕੀਤਾ ਜਾ ਰਿਹਾ। ਸਤਿ ਸ੍ਰੀ ਅਕਾਲ। ਸੁਸ਼ਾਸ ਸਿੰਘ ਜੀ, ਆਪ ਜੀ ਦਾ ਸਾਰਿਆਂ ਦਾ ਹਾਰਦਿਕ ਤੌਰ 'ਤੇ ਬਹੁਤ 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 ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ, ਗ੍ਰੰਥੀ ਸਾਹਿਬ ਨੂੰ ਕਿ ਕਿਰਪਾ ਕਰਕੇ ਆਨੰਦ ਸਾਹਿਬ ਦਾ ਜਾਪ ਕਰਨ। ਹਾਂਜੀ ਹਾਂਜੀ, ਪੜ੍ਹ ਲਿਆ? ਚਲੋ ਠੀਕ ਹੈ ਜੀ, ਆਨੰਦ ਸਾਹਿਬ ਜੀ ਦਾ ਜਾਪ ਹੋ ਚੁੱਕਾ ਹੈ, ਹੁਣ ਅਰਦਾਸ ਕੀਤੀ ਜਾਏਗੀ ਔਰ ਉਸ ਤੋਂ ਉਪਰੰਤ ਸਾਹਿਬ ਜੀ ਦਾ ਹੁਕਮਨਾਮਾ। ਅੱਜ ਜੋ ਪਹਿਲਾ ਦਿਨ, ਨਵੇਂ ਸਾਲ ਦਾ ਪਹਿਲਾ ਦਿਨ ਆਪ ਸੰਗਤਾਂ ਨੇ ਗੁਰੂ ਦੀ ਹਜ਼ੂਰੀ 'ਚ ਬੈਠ ਕੇ ਸੰਪੂਰਨ ਕੀਤਾ ਹੈ, ਸ਼ੁਕਰਾਨੇ ਕਰਨੇ ਹਨ। ਆਓ ਅਰਦਾਸ ਵਿੱਚ ਸ਼ਾਮਿਲ ਹੋ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਦੇ ਵਿੱਚ ਅਰਦਾਸ ਕਰਨੀ ਹੈ, ਔਰ ਅਰਦਾਸ ਤੋਂ ਉਪਰੰਤ ਜੋ ਹੈ ਸੁਖਾਸਨ ਦੀ ਸੇਵਾ, ਔਰ ਫਿਰ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਇੱਥੋਂ ਰਵਾਨਗੀ। ਇਸ ਸਾਰੀ ਸੇਵਾ ਦੇ ਵਿੱਚ ਆਪ ਸਾਰਿਆਂ ਦਾ ਵੀ ਹਾਰਦਿਕ ਤੌਰ 'ਤੇ ਬਹੁਤ ਬਹੁਤ ਧੰਨਵਾਦ। ਹਾਂਜੀ, ਸਤਨਾਮ ਧੰਨ ਵਾਹਿਗੁਰੂ ਸਾਹਿਬ ਜੀ, ਪ੍ਰਭ ਦਾ ਤੋ ਦਤਾਰ ਪਰਿਓ ਜਾਚਕ ਇੱਕ ਸ਼ਰਣਾ, ਮਿਲੈ ਦਾਨ ਸੰਤ ਰੇਨ ਜਿਹ ਲਗ ਪਵ ਜਲ ਤਰਣਾ, ਬਿਨਤ ਕਰੋ ਅਰਦਾਸ ਸੁਣੋ ਜੇ ਠਾਕੁਰ ਪਾਵੈ, ਦਿਓ ਦਰਸ਼ ਮਨ ਚਾਓ ਭਗਤ ਇਹ ਮਨ ਠਹਿਰਾਵੈ, ਬਲਿਓ ਚਿਰਾਗ ਅੰਧਿਆਰ ਮੈਂ ਸਭ ਕਲ ਉਦਰੀ ਇਕ ਨਾਮ ਧਰਮ, ਪ੍ਰਗਟ ਸਗਲ ਹਰ ਪਵਨ ਮੈਂ ਜਨ ਨਾਨਕ ਗੁਰ ਪਾਰ ਬ੍ਰਹਮ ਹੋਵੈ ਸਿਫਤ ਖਸਾਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ, ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ, ਸੁਕਹੋ ਟਲ ਗੁਰ ਸੇਵੀਐ ਐਨਸ ਸਹਿਜ ਸੁਭਾਏ, ਦਰਸ਼ਨ ਪਰਸਿਐ ਗੁਰੂ ਕੈ ਜਨਮ ਮਰਨ ਦੁਖ ਜਾਏ। ਓ ਵਾਹਿਗੁਰੂ ਜੀ, ਧਨਾਸਰੀ ਮਹੱਲਾ ਚੌਥਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧਿਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੇ ਵਸ ਹੈ ਕਾਮ ਧਿਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ
मेरे मना जप मन सतनाम सदा सतनाम हालत पलत मुख उजल होई है नित त्याई हर पुरख निरंजना रहाओ जै हर सिमरन पया तह उपाद गत कीनी वड भागी हर जपना जन नानक कौ गुरे मत दीनी जप हर पव जल तरना जै हर सिमरन पया तै उपाद गत कीनी वड भागी हर जपना जन नानक को गुरे मत दीनी जप हर पव जल तरना वाहेगुरु जी का खालसा वाहेगुरु जी की फतेह।